चलो जी भाई चैन तारती कि वीडियो से आने ना कमेंट करो भी भाई कुड़ी क्या गेड़ा देना सौखा आ देखो हम अपने चैन असैम्बली चैन तारती तारने के बाद एको हाथ है भाई दूजा हाथ नहीं आ देख लाओ जी ये अपने स्टाफ वर्कर जेडे अंदर चलते हैं लो ये आ लो जी हाँ जी हाँ जी हाँ मलाई मुके चलते हैं जी अठ क फुट के वेट च पाया था पांच किलो ग्रीस पैंदी आ आ निपल आ जिहड़ा लग्या होया इहदे बदले फड़ के निपल लाउणा क्योंकि सीने ने पंप मार देना ग्रीस च बहरंग बाहर। सत श्री अकाल जी बई सारिआं नूं स्वागत है जी अपने यूट्यूब चैनल ते और वैलकम आ तुहाडा नवें वीडियो दे विच। लो जी बई पिछलिआ ब्लॉग तो जी देखिआ ही तां भी समान समून लिया ही ते कंबाइन दा समान भी होर भी थोनों गन गुन भी दिखाई थी करे मेरे वीर के कमेंट आए थे कहते भीरे गन तुम वधिया नहीं बहुत खराब छेती हो जाती है किन्ने दी लिया है तुम रेट नहीं दसिया भाई समान का रेट सॉरी आप दस नहीं सकते क्या फिर दुकानदार का भाई कोई ना कोई बिच रौला हो जाता तो इस गल का स्वाद कोई नहीं। बाकी गन आप ली है भाई 2400 की गन ये गल करके ली आ भी साल दो साल के बीच जो खराब होंगी आ तो आपको पीस बदल के दोबारा दिता जाऊगा ये उसके बाद गन की गरंटी है पूरी भी थोड़ा पीस है सारा बदल के देवे। अज समान की ओपनिंग करा पेल गन करा फिट जिहड़ा दा पैप आ हैंडल हुंडल ये सारा इन कंप्लीट करते हैं पहला आ देखो है ना वधिया गरंटी वाली है भाई वो नहीं हैगी ये 5 किलो ग्रीस पैना च 2400 की आई आ। उसके बाद आप सब तो पहला जिहड़ा अज्ज दा कम गुटकियां दा सब तो पहला गुटकियां दा कम आ जिहड़ा वह करांगे आपां जिहड़ा अपना मेन आ गुटके खोले भी हैं बिच एक दो ये गुटके पावांगे सारे ही टोटली अज्ज जिहड़ा हो जांदा कम आ। बाकी तुहानूं मेन चीज़ जिहड़ी स्टोक दसांगे इहनां दी किक्कण सैट हुंदी आ कई बहुत सारे वीरां दे कमेंट ते बाकी ग्रीस तां साडे कोल हैगा ही तां इह आ ग्रीस पाउंदे आ भाई आपां वधिया ग्रीस आ इह इस टाइम इह 500-600 रुपये किलो आ भी डोल च ये ग्रीस पाने 20 किलो की बाल्टी लिया थी। चलो हुण करदे आ बाबे दा नाम लेके कम शुरू पहला आपां जिहड़ी गन की फिटिंग इनू ओके करिए फिर करते हैं गन की सब तो पहले तो हैंडल पाइए जिहड़ा ग्रीस मारने वाला हैंडल इहदी फिटिंग करिए फिर बाकी गल्लां बाद च देखते हैं क्यों ग्रीस थानू पता भी ज्यादा ग्रीस का ही कम अपने को नाले गन चेक हो जूगा भाई फिर से इहदी रिंग किट आई है नाल जे मान लो रिंग बोकिया खराब हुई हैं तो आप नवीं पा सकते हैं फोन ला गई गन तो करती फिट लाते हैंडल हुंडल जिहड़े लाउणे ते पर जी चला है कला तो कहना पाला ग्रीस मैं नहीं
ਇਹਨੂੰ ਪਾਵਾਂਗੇ ਗਰੀਸ ਜਦ ਸੀਜ਼ਨ ਚੱਲੂਗਾ ਨਾ ਫੇਰ ਅਸੀਂ ਗਰੀਸ ਗਰੂਸ ਪਾਵਾਂਗੇ। ਹੁਣ ਭਾਈ ਗਰੀਸ ਪਾ ਕੇ ਪਈ ਰਹੂਗੀ ਅੰਬੈਰਗਾਂ ਨੂੰ, ਬਾਕੀ ਗਰੀਸ ਤਾਂ ਹੋਏਗਾ ਤੁਸੀਂ ਦੇਖ ਲਿਆ ਵੀ ਇਹਨੂੰ ਸੀਜ਼ਨ 'ਤੇ ਚਲਾਵਾਂਗੇ। ਉਹਦੇ ਬਾਅਦ ਆ ਗੁੜਕੇ ਲਿਆਂਦੇ ਤੇ ਦੇਖੋ ਇੱਧਰ ਗੁੜਕੇ ਲਿਆਂਦੇ ਤੇ ਗੁੜਕੇ ਮੇਖਾਂ ਲਾਈਆਂ ਵੀ ਹੁੰਦੀਆਂ ਇਹਨਾਂ ਨਾਲ, ਦੇਖੋ ਮੇਖਾਂ ਲੱਗੀਆਂ ਜੁਆਇੰਟ ਕਰੇ ਹੁੰਦੇ ਮੇਖਾਂ ਕਦੇ ਇਹਨਾਂ ਦੀਆਂ ਕਰਤੀਆਂ। ਬਾਕੀ ਟਾਲੀ ਦੀ ਹੁੰਦੀ ਆ ਜਿਹੜੇ ਗੁੜਕੇ ਟਾਲੀ ਦੇ ਲਿਆਉਂਦੇ ਹੁੰਦੇ ਆ, ਪਰ ਇਹ ਕਿਸਾ ਟਾਲੀ ਦੇ ਪਾਉਂਦੇ ਹੁੰਦੇ ਜਾਬੀ ਪਾਉਂਦੇ ਹਾਂ। ਚਲੋ ਦੋ ਤਿੰਨ ਚਾਰ ਸੀਜ਼ਨਾਂ ਬਾਅਦ ਪਾ ਦੀ ਦੇ ਆਪਾਂ ਢਿੱਲ ਜੀ ਦਿਖਾਉਣ ਲੱਗ ਜਾਂਦੇ ਹਾਂ, ਕਿਸੇ ਦੇ ਢਿੱਲ ਨਾ ਜਾਵੇ ਤਾਂ ਆਪਾਂ ਗੁੜਕੇ ਨਵੇਂ ਚੇਂਜ ਕਰ ਦਿੰਦੇ ਹਾਂ। ਕਈ ਹੁਣ ਮੇਰੇ ਵੀਰ ਕਮੈਂਟ ਕਰਨਗੇ ਵੀ ਬਾਈ ਤੇਲ 'ਚ ਉਬਾਲਣੇ ਤੇ, ਠੀਕ ਆ ਬਾਈ ਤੇਲ 'ਚ ਉਬਾਲਣੇ ਕੇ ਵੀ ਪਾਏ ਆ, ਕੋਈ ਜ਼ਿਆਦਾ ਬੜਾ ਫਰਕ ਨਹੀਂ ਹੈਗਾ। ਇਹ ਟਾਲੀ ਨਾ ਜ਼ਿਆਦਾ ਕਹਿੰਦੇ ਗਰਮ ਹੁੰਦੀ ਆ, ਇਹ 'ਚ ਆਪਣੇ ਆਪ ਹੀ ਤੇਲ ਛੱਡਣ ਲੱਗ ਜਾਂਦੇ ਹੁੰਦੇ। ਲੱਕੜੀ ਇਹ ਚੀਜ਼ ਇਹੋ ਜਿਹੀ ਹੁੰਦੀ ਹੈ, ਆਪਾਂ ਤਾਂ ਕਹਿ ਕੇ ਲਿਆਉਂਦੇ ਹੁੰਦੇ, ਮਹਿੰਗੇ ਜ਼ਰੂਰ ਮਿਲਦੇ ਆ ਪਰ ਇਹ ਗੁੜਕੇ ਜਾਂਦੇ ਕਿਤੇ ਨਹੀਂ ਹੈਗੇ। ਇਹ ਚਾਰ ਪੰਜ ਸੀਜ਼ਨ ਲਾ ਜਾਂਦੇ ਆਰਾਮ ਗੱਲ, ਤਾਂ ਤੁਹਾਨੂੰ ਦੱਸਿਆ ਰਾ ਵਜ੍ਹਾ ਵੀ ਆਪਣੀ ਕਰੈਂਕ ਆ ਜਿਹੜੀ ਬਾਜ਼ਾਰ ਵਾਲੀ ਤੀ ਚਿਤਾਬ ਅੱਕਰ ਦੇ ਆਪਣੇ ਉਹਦੇ ਵਾਲੇ ਦੇ ਕਰਤਾਰ ਵਾਲੇ, ਤਾਂ ਕਰਕੇ ਥੋੜ੍ਹਾ ਮੇਲ ਜੋਲ ਜਿਹਾ ਖਰਾਬ ਤਾ ਉਹਨਾਂ ਦਾ। ਮੇਖਾਂ ਲਾਈਆਂ ਵੀ ਹੁੰਦੀਆਂ ਲਾਉਣ ਤੋਂ ਪਹਿਲਾਂ ਬਾਈ ਆਪਣੇ ਨਿਸ਼ਾਨੀ ਜ਼ਰੂਰ ਲਾਉਣੀ ਆ। ਦੇਖੋ ਜਿਵੇਂ ਤਿੰਨ ਨੰਬਰ ਆ ਇਹ, ਠੀਕ ਆ ਜੀ, ਇਹ ਆਹ ਆਪਣਾ ਚਾਰ ਨੰਬਰ ਹੋ ਗਿਆ, ਇਹ ਆਹ ਆਪਣਾ ਪੰਜ ਨੰਬਰ ਹੋ ਗਿਆ। ਆਹ ਦੇਖੋ ਪੇਚਕਸ ਕਰ ਨਿਸ਼ਾਨੀਆਂ ਇਹ ਜ਼ਰੂਰ ਲਾਉਣੀਆਂ, ਪਤਾ ਲੱਗਦਾ ਰਹਿੰਦਾ ਮੈਂ ਨਹੀਂ ਗੁੜਕਾ ਇੱਧਰ ਉੱਧਰ ਮਿਲ ਜਾਂਦਾ ਨਾ ਜੋੜੀ ਖਰਾਬ ਹੋ ਜਾਂਦੀ ਆ। ਚਲੋ ਖੋਲਦੇ ਹਾਂ ਇਹਨੂੰ, ਲਾਉਣਾ ਖੋਲ ਕੇ ਵੀ ਗੁੜਕੇ ਵਿੱਚ ਤੇ ਇਹਨਾਂ ਦੀ ਉਹ ਫਿਟਿੰਗ ਕਰਾਂਗੇ, ਬਾਕੀ ਕੰਮ ਬਾਅਦ ਚ ਦੇਖਾਂਗੇ। ਕਿੰਨਾ ਘਰ ਨੂੰ ਗਿਆ ਆਹ ਲੱਗੀ ਆਹ ਲੱਗੀਆਂ ਹੋਈਆਂ ਮੇਖਾਂ, ਇਹਨੂੰ ਕੱਢਦੇ ਆ ਬਾਹਰ ਮੇਖਾਂ ਨੂੰ। ਛੱਡਦੇ ਨੀ ਆ ਨਿਕਲ ਗਈਆਂ ਮੇਖਾਂ। ਹੁਣ ਆਪਾਂ ਇਹਨੂੰ ਪੇਚਕਸ ਪਾ ਕੇ ਪਲਾਸ ਪਾ ਕੇ ਇਹਨੂੰ ਖਿੱਚਦੇ ਹਾਂ ਬਾਹਰ। ਲਓ ਜੀ ਇੱਕ ਨਿਕਲ ਗਈ, ਇੱਕ ਹੋਰ ਆ ਜੇ ਲਓ ਜੀ ਦੋ ਮੇਖਾਂ ਨਿਕਲ ਗਈਆਂ, ਗੁੜਕਾ ਆਪਣਾ ਹੋ ਗਿਆ ਖਾਲੀ ਸੇਮ। ਹੁਣ ਇਹਨੂੰ ਪਾਵਾਂਗੇ ਫਿਰ ਦਿਖਾਵਾਂਗੇ ਤੁਹਾਨੂੰ ਪੂਰੀ ਫਿਟਿੰਗ ਕਰਾਂਗੇ ਯਾਰ ਕਿਵੇਂ ਸਟੋਕ ਬਣਦੀ ਆ। ਸੌਖੇ ਤਰੀਕੇ ਗੱਲ ਹੈ ਨਾ, ਸਟਾਫ ਅਕਰ ਟੁੱਟਣ ਦੀ ਗਰੰਟੀ ਆ ਵੀ ਕਿਤੇ ਜਾ ਨਹੀਂ ਸਕਦੀ ਕਰੰਕ, ਜਿਵੇਂ ਸਟੋਕ ਜਿਹੜੇ ਹਿਸਾਬ ਨਾਲ ਬਣਾਵਾਂਗੇ ਆਪਾਂ। ਚਲੋ ਮਿਲਦੇ ਹਾਂ ਹੁਣ ਤੁਹਾਨੂੰ ਪਾਵਾਂਗੇ, ਪਹਿਲਾਂ ਖੋਲ੍ਹ ਲਈ ਜਿਹੜੇ ਪੁਰਾਣੇ ਆ ਸਾਰੇ, ਫਿਰ ਮਿਲਦੇ ਹਾਂ ਜੀ। ਲਓ ਜੀ ਬਾਈ ਆਪਾਂ ਨਵੇਂ ਗੁੱਟ ਕੇ ਪਾਉਂਦੇ ਹਾਂ ਨਾ, ਜਦ ਆਪਾਂ ਇਹ ਚੀਜ਼ ਦੁਕਾਨ ਪਰ ਦੇਖ ਲੈਂਦੇ ਵੀ ਨਵੇਂ ਲਿਆਂਦੇ, ਨਵੇਂ ਲਿਆ ਕੇ ਆਪਾਂ ਇਹਨਾਂ ਨੂੰ ਫਿੱਟ ਕਰ ਦਈਏ, ਪਰ ਫਿੱਟ ਕਰਨ ਦੇ ਜਿਹੜੇ ਇਹਦੇ ਵਿੱਚ ਅਸਲੀ ਰਾਜ ਹੈ ਨਾ, ਫਿਰ ਬਾਅਦ 'ਚ ਆਪਾਂ ਕਹਿ ਦਿੰਦੇ ਬਾਈ ਗੁੜਕਾ ਟਾਇਟ ਗਰਮ ਹੁੰਦੀ ਹੈ ਕਰੰਕ, ਗਰਮ ਹੋਣ ਦੇ ਕਾਰਨ ਵੀ ਇਹਦੇ ਕਿਆ ਹੋ ਜਾਂਦੇ, ਛੋਟੀ ਛੋਟੀਆਂ ਗੱਲਾਂ ਹੁੰਦੀਆਂ, ਕੋਈ ਜ਼ਿਆਦਾ ਬੜੀਆਂ ਗੱਲਾਂ ਨਹੀਂ ਹੁੰਦੀਆਂ। ਆਹ ਦੇਖੋ ਹੁਣ ਗੁੜਕਾ ਨਵਾਂ ਹੈ, ਇਹ ਟਾਲੀ ਦੀ ਜਿੱਥੇ ਗੱਠ ਆ ਜਾਂਦੀ ਹੈ, ਮੰਨ ਲਓ ਗੱਠ 'ਚ ਥੋੜ੍ਹਾ ਜਾਂਦਾ ਨਾ, ਦੇਖੋ ਛਿਲਤਾਂ ਜਿਹੀਆਂ ਉੱਠੀਆਂ ਜਿਹੜੀਆਂ ਲੱਕੜੀ ਦੀਆਂ, ਆਪਾਂ ਇੱਕ ਨੇ ਪਾ ਦੇਣਾ ਇਹ ਛਿਲਤਾਂ ਜਿਹੀਆਂ ਨੇ ਗੁੜਕਾ ਟਾਇਟ ਕਰ ਲੈਣਾ, ਉਹਦੇ ਨਾਲ ਆਪਣੀ ਕਰੰਕ ਜਿਹੜੀ ਗਰਮ ਹੋਈ ਜਾਣੀ, ਜਿੰਨੀ ਮਰਜ਼ੀ ਸਿਮਾਂ ਦੇ ਲਈ ਜੇ ਆਪਾਂ ਨੱਟ ਐਡ ਕਰਨੇ ਆ, ਛੇ ਛਿਲਤਾਂ ਜਾਂ ਡਿੱਕਾ ਲਾ ਦੇਣੀ, ਉਹਦੇ ਬਾਅਦ ਆਪਾਂ ਲੱਕੜੀ ਵਾਲੀ ਰੇਤੀ ਲੈਣੀ ਆ ਲੈ ਕੇ। ਆ ਦੇਖੋ ਇੱਧਰ ਤਾਂ ਗੋਲ ਆ ਇਹ, ਜਿਵੇਂ ਗੁੜਕੇ ਦਾ ਫਰਮਾ ਉੱਕਣੇ ਰੇਤੀ ਦਾ, ਇਹਦੇ ਵਿੱਚ ਮਾਰ ਦੇਣੀ ਆਪਾਂ ਨੇ ਹੁਣ ਪੋਲੀ ਪੋਲੀ 'ਚ ਇੱਕ ਵਾਰ, ਜਿਹੜੀ ਛਿਲਤਾਂ ਜਿਹੀਆਂ ਉੱਠੀਆਂ ਹੋਈਆਂ ਸਾਰੀਆਂ ਖਤਮ ਹੋ ਜਾਣਗੀਆਂ, ਬਹਿ ਜਾਣਗੀਆਂ ਥੱਲੇ, ਫਿਰ ਗੁੜਕਾ ਆਪਣਾ ਪੂਰਾ ਪ੍ਰੋਪਰ ਫਿੱਟ ਆਊਗਾ। ਠੀਕ ਹੈ ਠੀਕ ਹੈ। ਆ ਸਰਾਖਾਂ ਵਿੱਚ ਵੀ ਮਾਰਦੇ ਆ? ਕਿੰਨਾ ਸਰਾਖਾਂ 'ਚ ਮਾਰਦਾ, ਸਰਾਖਾਂ 'ਚ ਵੀ ਹੈਗੀਆਂ ਮਾੜੀ, ਜਿਵੇਂ ਆਹ ਦੇਖ ਆਹ ਲੱਗਿਆ ਨਾ ਸਰਾਖ ਪਰ ਛਿਲਤ ਜੀ, ਆਹ ਲੱਕੜੀ ਜਿਹਨੇ ਨੜ ਰੈਡ ਕਰਨੇ ਆ, ਨੜ ਰੈਡ ਕਰਾਉਂਦੀ ਹੁਣ ਆਹਦੇ ਪੱਧਰਾ ਹੋ ਗਿਆ ਨਾ। ਠੀਕ ਹੈ, ਆਪਾਂ ਇਹਨੂੰ ਮਾਰ ਕੇ ਐਨ ਪੂਰਾ ਆਹ ਪੱਧਰਾ ਹੋ ਗਿਆ, ਸਾਫ਼ ਹੋ ਗਿਆ। ਹਾਂਜੀ ਹਾਂਜੀ, ਦਿੱਕਤ ਆਉਂਦੀ ਹੈ ਸੈਟਿੰਗ ਕਰਨੇ 'ਚ।
ਲੋ ਜੀ ਬਾਈ ਗੁੜਕੇ ਚੀਨਾ ਰਾਤਾਂ ਮੈਂ ਕਿਹਾ ਰੀਤੀ ਮਾਰਤੀ ਤੇ ਬਾਅਦ ਹੁਣ ਆਪਾਂ ਜਿਹੜੇ ਪੁਰਾਣੇ ਗੁੜਕੇ ਆ ਇਹਨਾਂ ਨੂੰ ਖੋਲ ਕੇ ਫਿਰ ਆਪਾਂ ਦੇਖਦੇ ਹਾਂ ਬਾਕੀ ਬਾਈ ਇੱਕ ਵੀਡੀਓ ਵੀਰ ਨੇ ਆਪਣੇ ਨੇ ਮੈਨੂੰ ਫੋਟੋ ਭੇਜੀ ਦੀ ਇੱਕ ਕਿਸੇ ਕੰਬਾਈਨ ਵਾਲੇ ਵੀਰਾਂ ਨੇ ਨਾ ਗੁੜਕੇ ਡਬਲ ਕਰੇ ਹੋਣੇ ਆ ਡਬਲ ਕਰਨ ਦੇ ਦੇਖੋ ਤਰੀਕੇ ਜਿਵੇਂ ਆਪਾਂ ਨੇ ਡਬਲ ਗੁੜਕਾ ਤਾਂ ਉੱਪਰ ਕਰਿਆ ਹੋਇਆ ਸਿੰਗਲ ਹੇਠਾਂ ਉਹਨਾਂ ਨੇ ਥੱਲੇ ਡਬਲ ਕਰਦੇ ਉੱਪਰ ਸਿੰਗਲ ਕਰ ਲਿਆ ਬਾਕੀ ਇੱਕ ਵੀਰ ਤਾਂ ਆਪਣੇ ਤਾਂ ਪਿਛਲੀ ਵੀਡੀਓ 'ਚ ਕਮੈਂਟ ਵੀ ਤਾਂ ਪਤਾ ਨਹੀਂ ਵੀਰ ਕਿੱਥੇ ਦਾ ਉਹ ਹਿੰਦੀ 'ਚ ਤਾਂ ਪਤਾ ਨਹੀਂ ਕਮੈਂਟ ਮੈਨੂੰ ਤਾਂ ਆਪਣੇ ਵੀਰ ਬਾਹਰ ਬੂਰ ਦਾ ਹੀ ਲੱਗਿਆ ਕਿਤੇ ਬਾਈ ਇਹਦੇ ਸਟਾਫ ਉੱਪਰ ਚੱਕਣ ਦੇ ਕੀ ਫਾਇਦੇ ਆ ਇਹ ਫਾਇਦੇ ਬਾਈ ਹੁਣ ਆਏ ਆ ਦੇਖੋ ਸਾਡੇ ਜੀਰੀਆਂ ਜਿਹੜੀਆਂ ਹੋ ਗਈਆਂ ਪਰਾਲ ਹੁੰਦਾ ਜ਼ਿਆਦੇ ਠੀਕ ਹੈ ਜੀ ਫੂਸ ਮੰਨ ਲਓ ਆਪਾਂ ਫੂਸ ਕਹਿ ਦਿੰਦੇ ਹਾਂ ਜਿਹਨੂੰ ਹਿੰਦੀ 'ਚ ਉਹਨੂੰ ਲਾਖ ਵੀ ਕਹਿ ਦਿੰਦੇ ਹਾਂ ਠੀਕ ਹੈ ਜੀ ਬੂਸਾ ਵੀ ਕਹਿ ਦਿੰਦੇ ਹਾਂ ਉਹਦੇ ਬਾਅਦ ਆਪਾਂ ਜਿਹੜਾ ਸਟਾਫ ਵਰਕਰ ਉੱਪਰ ਚੱਕਣੇ ਦੇ ਫਾਇਦੇ ਆ ਪਿੱਛੇ ਦੇ ਕਾਹਤੇ ਉੱਪਰ ਚੱਕਦੇ ਹਾਂ ਇਹ ਚੱਕਣੇ ਪੈਂਦੇ ਆ ਬਾਈ ਆਰੇ ਲਾ ਕੇ ਵੀ ਨਾ ਮਸ਼ੀਨ 'ਚ ਫੂਸ ਛਣਾਈ ਨਹੀਂ ਹੁੰਦੀ ਹੈਗੀ ਮਾੜਾ ਮੋਟਾ ਕਿਤੇ ਦਾਣਾ ਰਹਿ ਜਾਂਦਾ ਫਿਰ ਤੁਹਾਨੂੰ ਪਤਾ ਜਾਂ ਮਸ਼ੀਨ ਨੁਕਸਾਨ ਕਰਦੀ ਹੋਵੇ ਚਲਾਉਣੇ ਵਾਲੇ ਦਾ ਮਨ ਆ ਫਿਰ ਉਹ ਇਹ ਚੀਜ਼ ਨੂੰ ਮੰਨਦਾ ਹੀ ਨਹੀਂ ਹੈਗਾ ਮੈਂ ਇਹਨੂੰ ਚਲਾਵਾਂ ਐਂ ਹੁੰਦਾ ਵੀ ਆਹ ਨੁਕਸਾਨ ਕਰਦੀ ਆ ਨਹੀਂ ਮਨ ਖੁਸ਼ ਨਹੀਂ ਹੁੰਦਾ ਬਾਕੀ ਵੀ ਇਹਨੂੰ ਉੱਪਰ ਚੱਕਣੇ ਗਾ ਮੈਂ ਚੱਕ ਤਾਂ ਬਹੁਤੇ ਨਹੀਂ ਹੁੰਦੇ ਬਾਈ ਦੇਖੋ ਹੁਣ ਦੋ ਉਂਗਲ ਦਾ ਗੁਟਕਾ ਹੈ ਇਹ ਦੋ ਉਂਗਲ ਗੁੱਟ ਕੇ ਗੱਲ ਸਟਾਫ ਵਰਕਰ ਚਾਰ ਪੰਜ ਉਂਗਲ ਚੱਕ ਹੋ ਜਾਂਦਾ ਮਗਰ ਤੱਕਰ ਢਾਲ ਜ਼ਿਆਦਾ ਹੋ ਜਾਂਦੀ ਹੈ ਮੂਹਰੇ ਨੂੰ ਉਹਦੇ ਬਾਅਦ ਫਿਰ ਢਾਲ ਆ ਉੱਥੇ ਮਾਲ ਰੁਲੀ ਜਾਂਦਾ ਇੱਥੇ ਕਿ ਰੁਲੀ ਜਾਂਦਾ ਹੌਲੀ ਹੌਲੀ ਬਜਾ ਪੂਰਾ ਪਾੜ ਗਿਆ ਮਾਲ ਪਾੜ ਕੇ ਮਾਲ ਫਿਰ ਪਿੱਛੇ ਨਿਕਲਦਾ ਇਹਦੇ ਸਟਾਫ ਵਰਕਰ ਉੱਪਰ ਚੱਕਣ ਦਾ ਇਹ ਫਾਇਦਾ ਜਿਹੜਾ ਆਪਣਾ ਪੂਛ 'ਚ ਦਾਣਾ ਜਾਂਦਾ ਨਾ ਮਗਰ ਨੂੰ ਮਾੜਾ ਮੋਟਾ ਕਿਸੇ ਮੇਰੇ ਬੀਜ 'ਤੇ ਜਾਂਦਾ ਤਾਂ ਇਹ ਚੀਜ਼ ਜ਼ਰੂਰ ਕਰਿਓ ਇੱਕ ਗੁਟਕਾ ਤਾਂ ਆਪਣਾ ਜੁੜਨਾ ਹੀ ਜੁੜਨਾ ਉਹਦੇ ਉੱਪਰ ਅੱਧਾ ਗੁਟਕਾ ਹੋਰ ਪਾ ਲਿਓ ਪਾਉਣ ਕਰਕੇ ਇਹਦੇ ਨਾਲ ਵੀ ਨਹੀਂ ਹਟਦਾ ਤਾਂ ਜੋ ਮੈਂ ਤੁਹਾਨੂੰ ਇੱਕ ਤਰੀਕਾ ਹੋਰ ਦੱਸ ਦਿੰਦੇ ਇੱਧਰ ਜਿਵੇਂ ਕਈ ਮੇਰੇ ਭਰਾ ਨੂੰ ਫੋਨ ਏਜੰਸੀਆਂ 'ਚ ਨਵੀਆਂ ਮਸ਼ੀਨਾਂ ਜਾਂਦੀਆਂ ਉਹਨਾਂ ਨੇ ਫੋਨ ਕਰਨਾ ਬਾਈ ਸਟਾਫ ਵਰਕਰ ਨਾਲ ਮੈਨੂੰ ਦਾਣਾ ਆਈ ਜਾਂਦਾ ਚਲੋ ਬਹੁਤ ਸਾਰੇ ਵੀਰਾਂ ਨੇ ਆਪਾਂ ਨੇ ਇਹ ਗਰਾਰੀ ਹੈ ਜਿਹੜੀ ਆਹ ਥੱਲੇ ਵਾਲੀ ਗਰਾਰੀ ਕੋਈ ਨਹੀਂ ਵੀਰੇ ਛੇੜਨੀ ਜੇ ਫੂਸ ਉੱਪਰ ਨੂੰ ਦਾਣਾ ਆਉਂਦਾ ਨਾ ਕੋਈ ਤੁਸੀਂ ਕੈਮ ਗਰਾਰੀ ਨਹੀਂ ਛੇੜਨੀ ਕੋਈ ਗਰਾਰੀ ਨਹੀਂ ਸ਼ੈਂਪਲੀ 'ਚ ਗਰਾਰੀ ਛੇੜਨੀ ਬਸ ਇਹ ਗਰਾਰੀ ਹੈ ਜਿਹੜੀ ਇਹ ਕੰਪਨੀ ਜਾਂ 54 ਦੰਦੇ ਵਾਲੀ ਦਿੰਦੀ ਹੈ ਜਾਂ 52 ਵਾਲੀ ਦਿੰਦੀ ਹੈ ਇਹਦੇ ਵੱਧ ਦੰਦੇ ਦਿੰਦੀ ਨਹੀਂ ਇਹਨੂੰ 50 ਵਾਲੀ ਕਰ ਲਉਂਗੇ ਨਾ ਤਾਂ ਆਪਣੇ ਜਿਹੜੇ ਸਟਾਫ ਵਰਕਰ ਨੇ ਚੱਕਰ ਆ ਹੋਰ ਤੇਜ਼ ਹੋ ਜਾਂਦੇ ਆ ਆਰੇ ਵੀ ਮਾਲ ਖੋਲਣ ਲੱਗ ਜਾਂਦਾ ਤਾਂ ਸਟਾਫ ਵਰਕਰ ਉੱਚੇ ਹੋ ਜਾਂਦੇ ਆ ਮਸ਼ੀਨ ਦੂਜੇ ਗੇਅਰ 'ਚ ਵਧੀਆ ਚੱਲੀ ਜਾਂਦੀ ਆਰਾਮ ਨਾਲ ਚੱਲੀ ਜਾਂਦੀ ਆ ਇਹ ਗਰਾਰੀ ਕਈ ਮੇਰੇ ਵੀਰ ਕਹਿੰਦੇ 50 ਦਿੰਦੇ ਨੇ ਬਾਈ ਸਟਾਫ ਵਰਕਰ ਤੋੜ ਦਿੰਦੀ ਆ ਨੁਕਸਾਨ ਕਰਦੀ ਆ ਕਰੰਕ ਤੋੜ ਦਿੰਦੀ ਆ ਦੇਖੋ ਬਾਈ ਕਹਿਣ ਨੂੰ ਤਾਂ ਗੱਲਾਂ ਬਹੁਤ ਹੁੰਦੀਆਂ ਅਸੀਂ ਹੁਣ ਸਾਨੂੰ ਇਹ ਘੱਟੋ ਘੱਟ ਵੀ 30 ਸੀਜ਼ਨ ਹੋ ਚੱਲਿਆ ਪਾਈ ਨੂੰ ਬਾਕੀ ਅਸੀਂ ਗਾਇਡ ਡਰਮ ਪਾਇਆ ਤਾਂ 5 ਪਹਿਲੂ ਵਾਲਾ ਜਰ ਵੀ ਸਾਨੂੰ ਬਹੁਤ ਕਮੈਂਟ ਆਏ ਤੇ ਵੀਡੀਓ ਦੇ ਵਿੱਚ ਪਾਉਣ ਦੇ ਅਸੀਂ ਪਹਿਲੀ ਵਾਰ ਪਾਇਆ ਤਾਂ ਵੀ ਬਾਈ ਸ਼ਾਫਟ ਤੋੜ ਦੇਣੀ ਇਹਨੇ ਤੁਹਾਡੇ ਮਾਲ ਪਤਲਾ ਕਰੂਗੀ ਕਣਕ 'ਚ ਬਹੁਤ ਗੜਬੜ ਕਰੂਗੀ ਦੇਖੋ ਬਾਈ ਜੇ ਆਪਾਂ ਜੇ ਕਿਸੇ ਦੇ ਕਹਿਣ ਪਰ ਕਰ ਲਈਏ ਚੱਲੀਏ ਤਾਂ ਆਪਾਂ ਨਹੀਂ ਕੁਛ ਮਸ਼ੀਨ ਦੇ ਵਿੱਚ ਨਵਾਂ ਕਰ ਸਕਦੇ ਬਾਕੀ ਆਪਣਾ ਦਿਮਾਗ ਬਾਈ ਸਭ ਦੀ ਆਪਣੀ ਆਪਣੀ ਸੋਚ ਆ ਆਪਾਂ ਜਿੱਕਣਾ ਵੀ ਜਿਹਨੂੰ ਵਧੀਆ ਲੱਗਦਾ ਹੁਣ ਪਹਿਲਾਂ ਚੀਜ਼ ਪਾਉਣ 'ਤੇ ਅਸੀਂ ਪਹਿਲਾਂ 100 ਵਾਰ ਸੋਚਦੇ ਹਾਂ ਵੀ ਇਹਦਾ ਫਾਇਦਾ ਲਾਭ ਕੀ ਹੋਊਗਾ ਨੁਕਸਾਨ ਕੀ ਹੋਊਗਾ ਬਾਕੀ ਤੁਹਾਨੂੰ ਸਟਾਫ ਵਰਕਰ ਤਾਂ ਦੇ ਰਹੇ ਹਾਂ ਵੀ ਸਾਡੇ ਕਿੰਨੇ ਟੁੱਟੇ ਆ 50 ਦਿੰਦੇ ਨੇ ਪਾਉਣ ਵਗੈਰਾ ਦੇ ਲਓ ਇੱਕ ਵੀ ਸਟਾਫ ਵਰਕਰ ਨੂੰ ਬਿਲਡਿੰਗ ਦਿਖਾ ਦਿਓ ਕਿਤੇ ਵੀ ਕੋਈ ਬਿਲਡਿੰਗ ਨਹੀਂ ਦੇਖ ਲਓ ਨਾਲ ਦੇ ਸਟਾਫ ਵਰਕਰਾਂ ਤਾਂ ਮਾੜੀ ਉਰੇ ਗਲੀ ਹੋਈ ਹੋਈ ਦੀ ਤਾਂ ਕਰਕੇ ਮੜੀ ਟਾਕੀ ਲਵਾਈ ਹੋਈ ਆ ਬਾਕੀ ਸਾਰੇ ਸਟਾਫ ਵਰਕਰ ਆਪਣੇ ਕੰਪਨੀ 'ਚੋਂ ਜਿਵੇਂ ਆਉਂਦੇ ਆ ਰਿਜਨਲ ਸਟਾਫ ਵਰਕਰਾਂ 15 ਦੇ ਲਾ ਲਓ ਤੁਸੀਂ ਹਿਸਾਬ ਕੋਈ ਵੀਰੇ ਨੁਕਸਾਨ ਨਹੀਂ ਹੈਗਾ ਬਸ 50 ਦੰਦੇ ਵਾਲੀ ਗਰਾਰੀ 1.5 ਗੁਟਕਾ ਕਰ ਲਓਗੇ ਤਾਂ ਕਿਤੇ ਵੀ ਫੂਸ ਦੇ ਵਿੱਚ ਦਾਣਾ ਆਪਣਾ ਜਿਹੜਾ ਉਹ ਨਹੀਂ ਆਉਂਦਾ ਚਲੋ ਹੁਣ ਇਹਨੂੰ ਖੋਲ੍ਹਦੇ ਹਾਂ ਖੋਲ੍ਹ ਕੇ ਫਿਰ ਨਵਿਆਂ ਦੀ ਤਿਆਰੀ ਕਰਦੇ ਹਾਂ ਨਾਲੇ ਤੁਹਾਨੂੰ ਦਿਖਾਉਂਦੇ ਹਾਂ ਅੱਜ ਸਟਾਫ ਵਰਕਰਾਂ ਦੀ ਸਟੋਕ ਸੌਖੇ ਤਰੀਕੇ ਕਿ ਕਿਵੇਂ ਬਣਾਈਏ ਪਰ ਕਿਵੇਂ ਵਧੀਆ ਚੱਲਦੇ ਆ ਤੁਹਾਨੂੰ ਕਿੰਨੇ ਰੈੜੇ ਚੱਲਦੇ ਆ ਲਓ ਜੀ ਬਾਈ ਪੁਰਾਣੇ ਗੁੜਕੇ ਸਾਰੇ ਆਪਾਂ ਨੇ ਖੋਲ੍ਹਤੇ ਆਹ ਦੇਖੋ ਕਰੰਕ ਪਿੱਛੇ ਤੇ ਕਰਤੀ ਖਾਲੀ ਆਹ ਪਾਤਾ ਜੀ ਹੁਣ ਆਪਾਂ ਨਵਾਂ ਐਂ ਜਮੇਂ ਪ੍ਰੋਪਰ ਪੂਰੀ ਫਿਟਿੰਗ ਆਈ ਆ ਕੋਈ ਨਟ ਨਹੀਂ ਗੁੜਕਾ ਨਹੀਂ ਚਕੜਿਆ ਕੋਈ ਨਟ ਨਹੀਂ ਉਹ ਕਰਿਆ ਪੂਰਾ ਐਨ ਪ੍ਰੋਪਰ ਫਿਟਿੰਗ ਆਈ ਆ ਦੇਖੋ ਨਟ ਵੀ ਆਪਾਂ ਨਵੇਂ ਲੈਂਦੇ ਤੇ ਨਟਾਂ ਨੂੰ ਬਾਈ ਪੁਰਾਣਿਆਂ ਨੂੰ ਵੱਢ ਪੈ ਗਿਆ ਤਾਂ ਮੈਂ ਕਿਹਾ ਨਹੀਂ ਵੀ ਆਪਾਂ ਨਟੇ ਪੁਰਾਣੇ ਪਾਤੇ ਗੱਲ ਤਾਂ ਫਿਰ ਉੱਚੀ ਆਈ ਕੱਲ੍ਹ ਨੂੰ ਨਟ ਟੁੱਟਣ ਲੱਗ ਗਏ ਹੁਣ ਗੱਲ ਕੁਝ ਨਹੀਂ 2-4 ਸਾਲ ਦੀ ਤਾਂ ਆਪਣੇ ਗੁੜਕੇ ਵੀ ਐਨ ਫਿੱਟ ਆ ਗਏ ਆਉਣ ਦੇ ਬਾਅਦ ਆਪਾਂ ਆਉਣਾ ਜਿਹਦਾ ਢਿੱਲਾ ਇਹ ਹਜੇ ਆਹ ਦੇਖੋ ਉੱਪਰ ਆਪਾਂ ਡਬਲ ਗੁਟਕਾ ਜਿਹੜਾ ਉੱਪਰ ਦਿੱਤਾ ਇੱਕ ਮਸ਼ੀਨ ਦੇ ਮੈਂ ਦੇਖੀ ਆ ਕੱਲ੍ਹ ਵੀਡੀਓ ਆਈ ਥੱਲੇ ਗੁਟਕਾ ਦੇ ਕੇ ਉੱਪਰ ਸਿੰਗਲ ਥੱਲੇ ਡਬਲ ਉਹਦਾ ਕੋਈ ਫਾਇਦਾ ਨਹੀਂ ਬਾਈ ਉਹਦਾ ਵਜਨ ਵਧਾਉਣ ਵਾਲੀ ਗੱਲ ਹੋਊਗੀ ਆਹ ਦੇਖੋ ਹੁਣ ਆਪਾਂ ਸਹੀ ਤਰੀਕੇ ਗੱਲ ਜਿਹੜਾ ਸਰਾਕ ਹੈ ਇਹਦਾ ਗਰੀਸ ਵਾਲਾ ਆਹ ਆਪਣੇ ਟੱਕ ਲਾਏ ਹੋਏ ਆ
मेखा कढ़ने तो पहला टक लाए थे अपने भी एक ने पाना जो गुड़का आए भी कितने पै गया है इन्ने च बई का सैटिंग नहीं थी बननी लिया जी ने हूँ तुम एक पा के भी दिखा दें इतने हरा गुड़का हरा गुड़का कड़िया थोड़े बढ़ा दे ਕਣਾ ਟਾਇਰ ਤੇ ਬਈ ਇਹ ਤਾਂ ਕਰਕੇ ਆਪਾਂ ਨੇ ਨਟਾਂ ਦਾ ਵੀ ਉਹ ਵੀ ਚੱਕੇ ਦਿੱਤਾ ਵੀ ਨਹੀਂ ਨਟ ਵੀ ਪਾਉਣਾ ਐਸਾ ਟਾਇਰ ਠੋਕੇ ਹੋਏ ਦੇ ਵੀ ਬਹੁਤ ਔਖੇ ਨਿਕਲ ਰਹੇ ਤੇ ਆਹ ਤੁਹਾਡੇ ਸਾਹਮਣੇ ਹੀ ਆ ਬਾਕੀ ਦੇਖੋ ਕਿੰਨੇ ਮੁਸ਼ਕਲ ਗਏ ਨਿਕਲ ਰਹੇ ਆ ਅਤੇ ਆਹ ਆਪਣਾ ਹੋ ਗਿਆ ਜੀ ਸੈੱਟ ਗੁੜ ਕੇ ਦਾ ਗਰੀਸਰ ਸਾਰਾ ਕੁ ਆਪਾਂ ਉੱਪਰ ਰੱਖਦੇ ਹਾਂ ਕਿ ਚਲੋ ਆਪਣੀ ਇੱਛਾ ਕਈ ਬੰਦੇ ਹੇਠਾਂ ਰੱਖਦੇ ਹਾਂ ਕਈ ਇੱਥੇ ਰੱਖਦੇ ਹਾਂ डबल पासे बाजल पाने थले भी उपर भी है थले ही काम करते हैं जो करना है चल चक चल चक जी दो नंबर गुड़का जो उपरला हिस्सा है पिछले पास चक फुल हौली हौली चार बाशना दे पाउणियां आ पाती बाशल लो जी भाई नाट अपने सारे पै गए आप ढिला छड़ते हैं हजे तक कुछ नहीं खाना पहला सारे गुड़के पा के फिर अगले भी ढिले करा अगले भाई गुड़के पावे खाने सीजन अजे गुड़के थोड़े ठीक हाँ उन्होंने नट नुट भी ठीक हाँ बाकी जिन्होंने तेल तूल नहीं जाऊगा तो उन्होंने आप तेल ज्यादा करके फिर स्ट्रोक बनावे फिर तुम दिखावे सारी स्ट्रोक भी सौखे तरीके का किकण बनती है और वधिया किकण बनती है और कद सीजन तुम्हें ब्रेकडाउन नहीं आऊगी शराब बकरा दी जे पिछले पास गुटके से वो सारे नवें पाए अपने पाते पा के अजे ढिले छे हुए हैं वह ढिले करके छे भी मुरले गुटक अपने तेल नहीं दिता दो तीन कहू किन्ने बी ने अपने कल मारिया तेल कहना भी गया नहीं बी किसी भी चल मैं क्या तू खोल के मैं साफ करदा हूँ एक हो गया नाल देखो यदा सराख करता साफ उन्होंने तेल भजया जाऊगा देखो आ देखो बिच जाता तेल भजया बाकी हूँ इनू आप ला के फिट कर देने मूहरे तीन स्टोक हिलाई जिथे खड़े उत्थे ही अपने गुड़के खा खोल खोल के थले वाला पीस कढ के बाकी जेडे पिछे वाले आए नवे उन्होंने स्टोक बनावे ना तुम दिखावे इन्ने रैले शराह बकर भी गरारी है जी हथ के कहड़ा दूगा बंदा हथ के हाँ गरारी दे भी देना
ਸਟਾਪ ਵਕਰ ਫੜ ਕੇ ਉੱਚਾ ਨੀਵਾ ਕਰਕੇ ਉਹ ਵੀ ਉੱਕਣਾ ਵੀ ਘੜਾ ਆਊਗਾ ਇਹ ਜੇ ਰੈਲੇ ਕਰਾਂਗੇ ਇਹਨਾਂ ਨੂੰ ਤੇਲ ਤੂ ਦੇ ਦਈਏ ਪਹਿਲਾਂ ਫਿਰ ਦਿਖਾਉਣਾ ਤੁਹਾਨੂੰ ਨਾਲੇ ਸਟੋਕ ਨਾਲੇ ਗੁਟਕੇ ਜਿਹੜੇ ਕਿਵੇਂ ਕਿੰਨੇ ਕੁ ਰੈਲੇ ਆ ਸਾਰੀ ਵੀਡੀਓ ਜਾਣਕਾਰੀ ਦੇਵਾਂਗੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਲਓ ਜੀ ਬਾਈ ਮੂਹਰੇ ਤੇ ਤਾਂ ਹੋ ਗਏ ਗੁਟਕੇ ਆਪਣੇ ਕੰਪਲੀਟ ਜਿਹਨੇ ਆ ਗਿਆ ਤੇਲ ਸਾਰਿਆਂ ਨੂੰ ਤਸੱਲੀ ਆ ਹੁਣ ਹਾਂਜੀ ਲਓ ਜੀ ਬਾਈ ਮੂਹਰੇ ਤੇ ਤਾਂ ਸਾਰਿਆਂ ਨੂੰ ਗੁਟਕਿਆਂ ਨੂੰ ਲੱਗ ਗਿਆ ਤੇਲ ਆਉਣ ਪੂਰੀ ਕਰਾਤੀ ਤਸੱਲੀ ਇਹ ਤਾਂ ਮੂਹਰੇ ਤੇ ਤਾਂ ਸੈਟਿੰਗ ਹੈਗੀ ਹੋਏਗੀ ਦੀ ਬਾਕੀ ਹੁਣ ਆਪਾਂ ਨੇ ਚੈਨ ਲੈਣੀ ਤਾਰ ਜਿਹੜੀ ਪਤਾ ਲੱਗੇ ਵੀ ਆਪਾਂ ਨੂੰ ਕਿੰਨੀ ਕੁ ਕਰੰਕ ਟਾਇਟ ਹੁੰਦੀ ਆ ਕਿੰਨੀ ਕੁ ਢਿੱਲੀ ਆ ਇਹ ਗੁਟਕਿਆਂ ਦੀ ਐਡਜਸਟਮੈਂਟ ਹੋਣੀ ਆ ਹੁਣ ਆਪਣੇ ਉਹਦੇ ਸਿਰ 'ਤੇ ਜਿੰਨੀ ਕੁ ਟਾਇਟ ਕਰਾਂਗੇ ਕਰੰਕ ਟਾਇਟ ਹੋਊਗੀ ਤਾਂ ਫਿਰ ਆਪਣੇ ਕੋਲ ਛਿੰਮ ਹੈ ਉਹ ਹਿਸਾਬ ਨਾਲ ਛਿੰਮ ਦੇਣੀ ਆ ਵੀ ਜਿੰਨੀ ਕੁ ਛਿੰਮ ਨਾ ਤਾਂ ਢਿੱਲ ਰਹੇ ਨਾ ਬਹੁਤੀ ਟਾਇਟ ਰਹੇ ਪੂਰੀ ਤਸੱਲੀ ਕਰਾਉਣੀ ਆ ਸਟਾਫ ਵਰਕਰਾਂ ਦੀ ਮੁੜ ਕੇ ਦੋ ਸੀਜ਼ਨ ਦੇਖਣ ਦੀ ਲੋੜ ਕੋਈ ਨਹੀਂ ਬਸ ਇਹੀ ਆ ਵੀਰੇ ਸਟਾਫ ਵਰਕਰਾਂ ਦੀ ਜਿਹੜੀ ਸਟੋਕ ਬਣਾਉਣ ਦਾ ਤਰੀਕਾ ਨਾ ਹੁਣ ਦੇਖੋ ਚਲੋ ਗੁਟਕੇ ਆਪਣੇ ਜਿਹੜੇ ਮੁਰਲੇ ਗੁਟਕੇ ਦੇ ਆਪਾਂ ਨੇ ਖੋਲ੍ਹੇ ਜ਼ਰੂਰ ਹਾਂ ਪਰ ਉਹ ਹਿੱਲਣ ਨਹੀਂ ਦਿੱਤਾ ਸਟਾਫ ਵਰਕਰ ਕਿਸੇ ਪਾਸੇ ਨੂੰ ਉੱਥੀ ਉੱਥੀ ਖੋਲ੍ਹ ਕੇ ਸਰਾਕ ਸਾਫ ਕਰਕੇ ਤੇਲ ਮਾਰਤਾ ਬਾਕੀ ਪਿੱਛੇ ਵਾਲੇ ਜਿਹੜੇ ਇਹ ਆਪਾਂ ਨੇ ਢਿੱਲੇ ਤਾਂ ਛੱਡੇ ਹਾਂ ਇਹਨੂੰ ਹੁਣ ਮੂਹਰੇ ਵਾਲਿਆਂ ਦੇ ਚਲੋ ਉੱਥੀ ਆ ਇਹਨੂੰ ਮੰਨ ਲਓ ਹੁਣ ਆਪਾਂ ਸਾਰਿਆਂ ਨੂੰ ਇੱਕ ਵਾਰ ਗੇੜਾ ਦੇ ਲੈਣਾ ਗੇੜਾ ਦੇਣ ਤੋਂ ਬਾਅਦ ਜਿਹੜੇ ਦੀ ਜਿੱਥੇ ਜਿੱਥੇ ਸਟਾਫ ਵਰਕਰ ਖੜ ਗਿਆ ਬਹੁਤੀ ਇਕੱਲਾ ਇਕੱਲਾ ਕਰਨਾ ਟਾਇਟ ਮੰਨ ਲਓ ਇੱਕ ਨੰਬਰ ਆਹ ਸਟਾਫ ਵਰਕਰ ਆ ਇੱਕ ਤਾਂ ਨਾਟੇ ਦਾ ਟਾਇਟ ਕਰਨਾ ਟਾਇਟ ਕਰਕੇ ਜੇ ਦੇਖਿਆ ਵੀ ਗੇੜਾ ਆਉਣ 'ਤੇ ਹਟ ਗਿਆ ਫਿਰ ਆਪਾਂ ਨੇ ਉਹਦੇ ਵਿਚਾਲੇ ਦੇ ਇੱਕ ਛਿੰਮ ਦੇਣੀ ਆ ਫਿਰ ਟਾਇਟ ਕਰਕੇ ਦੇਖਣਾ ਜੇ ਮੰਨ ਲਓ ਗੇੜਾ ਦੇਣ 'ਤੇ ਫਿਰ ਟਾਇਟ ਆ ਫਿਰ ਦੋ ਦੇਣੀਆਂ ਜੇ ਫਿਰ ਟਾਇਟ ਆ ਫਿਰ ਤਿੰਨ ਦੇਣੀਆਂ ਜਿੰਨੀਆਂ ਛਿੰਮਾਂ ਆਉਣੀਆਂ ਉਹਨਾਂ ਪਰ ਕਰੰਕ ਆਪਾਂ ਨੇ ਉਹ ਹਿਸਾਬ ਕਰ ਰੱਖਣੀ ਆ ਵੀ ਜਿਹੜਾ ਗੇੜਾ ਹੱਥ ਗਿਆ ਲਾਈ ਜਾਵੇ ਜਿਹੜੇ ਆਪਣੇ ਕਰੰਕ ਨਾ ਗਰਮ ਹੋਵੇ ਨਹੀਂ ਸੀਜ਼ਨ 'ਚ ਬਾਈ ਤੁਹਾਨੂੰ ਪਤਾ ਹੀ ਆ ਬੜੀ ਪਰੇਸ਼ਾਨੀ ਆਉਂਦੀ ਆ ਚਲੋ ਹੁਣ ਦਿਖਾਵਾਂਗੇ ਤੁਹਾਨੂੰ ਉਹ ਵੀ ਬਸ ਇਹਦੀ ਉਹ ਵਾਰੀ ਆ ਹੁਣ ਜੀ ਇੱਕ ਗੁਟਕਾ ਰਹਿ ਗਿਆ ਤਾਂ ਪਿੱਛੇ ਚੀਨਾ ਬਾਈ ਆਪਣਾ ਕਸਣ ਲੱਗਿਆ ਹੋਇਆ ਕਸ ਕੇ ਫਿਰ ਕਰਦੇ ਹਾਂ ਦਿਖਾਉਂਦੇ ਹਾਂ ਤੁਹਾਨੂੰ ਸਟੋਕ ਬਣੂਗੀ ਨਾਲੇ ਨਾਲੇ ਦੇਖਿਓ ਫਿਰ ਰੈਲੀ ਕਿੰਨੀ ਹੋਊਗੀ ਲਓ ਜੀ ਬਾਈ ਦੇਖੋ ਹੁਣ ਆਪਣਾ ਆਹ ਗੁਟਕੇ ਆਪਾਂ ਨੇ ਲਏ ਕਾਸ ਸਭ ਤੋਂ ਪਹਿਲਾਂ ਆਪਾਂ ਨਵਾਂ ਗੁਟਕਾ ਪਾ ਕੇ ਨਾ ਢਿੱਲੇ ਛੱਡੇ ਤੇ ਹੁਣ ਆਪਾਂ ਇਹਦੇ ਜਿਹੜੇ ਨਾਟਾਂ ਆਪਾਂ ਨੋਰਮਲ ਜੇ ਥੋੜ੍ਹੇ ਜਿਹੇ ਟਾਇਟ ਕਰਦੇ ਹਾਂ ਪਹਿਲਾਂ ਅਤੇ ਇੱਕ ਵਾਰ ਇਹਨੂੰ ਟਾਇਟ ਕਰਨ ਤੋਂ ਬਾਅਦ ਨਾ ਫਿਰ ਆਪਾਂ ਗੇੜਾ ਦੇ ਕੇ ਦੇਖਾਂਗੇ ਜੇ ਇਹ ਟਾਇਟ ਹੁੰਦੀ ਹੋਈ ਫਿਰ ਆਪਾਂ ਇਹ ਛਿੰਮਾਂ ਦੇਵਾਂਗੇ ਨਹੀਂ ਜ਼ਰੂਰਤ ਕੋਈ ਨਹੀਂ ਵੈਸੇ ਤਾਂ ਗੁਟਕੇ ਸਾਰੇ ਸੈੱਟ ਆਏ ਆ ਇੱਕ 'ਚ ਛਿੰਮ ਆਈ ਆ ਆਹ ਲਓ ਜੀ ਵੀ ਹੋ ਗਿਆ ਉਹਦੇ ਬਾਅਦ ਆ ਟਾਇਟ ਕਰਕੇ ਬਸ ਫਿਰ ਇਹ ਆਪਾਂ ਮੁੰਡਾ ਵੀ ਚਾਬੀ ਪਾ ਲਈਏ ਨਾ ਜੀ ਵੀ ਹੋ ਗਿਆ ਮਿਲ ਗਿਆ ਇੱਕ ਆ ਟਾਇਟ ਹੋ ਗਿਆ ਹੁਣ ਹੁਣ ਚਲੋ ਚੀਨੀ ਦੇ ਉੱਧਰ ਗੇੜਾ ਦਵਾਉਂਦੇ ਹਾਂ ਦੇਖਦੇ ਹਾਂ ਨਾਟਾ ਨੂੰ ਪੂਰਾ ਟਾਇਟ ਕਰਤੇ ਆਪਾਂ ਨੇ ਇਹਦੇ ਚੀਨਾ ਬਾਈ ਆਪਣਾ ਉੱਧਰ ਗੇੜਾ ਦਊਗਾ ਹੁਣ ਹਾਂਜੀ ਨੇ ਹਜੇ ਚੈਨ ਨਹੀਂ ਤਾਰੀ ਹੈਗੀ ਚੈਨ ਤਾਰ ਕੇ ਵੀ ਦਿਖਾਵਾਂਗੇ ਤੁਹਾਨੂੰ ਪਹਿਲਾਂ ਇੱਕ ਵਾਰ ਸੈੱਟ ਠੀਕ ਆ ਓਕੇ ਆ ਨਾ ਹਾਂਜੀ ਬਾਈ ਚੀਨੇ ਦਾ ਸਿਗਨਲ ਆ ਗਿਆ ਕਹਿੰਦਾ ਜਮਾਂ ਹੀ ਓਕੇ ਆ ਕੋਈ ਬਾਈ ਟਾਇਟ ਰੂਟ ਨਹੀਂ ਹੈਗਾ ਬਾਕੀ ਗੁਟਕੇ ਨਵੇਂ ਪਾਇਆ ਬਾਈ ਚਲੋ ਮਾੜੇ ਮੋਟੇ ਜੇ ਹਜੇ ਆਪਾਂ ਨੇ ਜੀ ਇੱਕ ਦਿਨ ਪਹਿਲੇ ਦਿਨ ਚਲਾਵਾਂਗੇ ਇਹਨੂੰ ਮਾੜਾ ਜਿਹਾ ਹੱਥ ਲਾ ਕੇ ਦੇਖਾਂਗੇ ਕਰੰਕ ਕਿਹੜਾ ਪੀਂਦਾ ਬਸ ਰੁਕ ਜਾ ਕਿਹੜਾ ਕਰੰਕ ਪਾਸਾ ਗਰਮ ਹੁੰਦਾ ਜ਼ਿਆਦਾ ਕਿਹੜਾ ਠੰਡਾ ਫਿਰ ਸਾਰੇ ਦੇਖ ਕੇ ਇਹਦੀ ਫਿਰ ਜਿਵੇਂ ਤੇਲ ਦਿੰਦੇ ਰਹੇ ਬਈ ਇਹਨੂੰ ਸਭ ਤੋਂ ਬੜੀ ਗੱਲ ਕਿ ਗਰੀਸ ਨਾ ਦਵੋ ਰਿਪੇਅਰ ਦੇ ਵਿੱਚ ਜਾਂ ਹੋਰ ਵੀ ਸੀਜ਼ਨ 'ਚ ਵੀ ਕੋਈ ਜਿਹੜਾ ਗਰੀਸ ਆ ਨਾ ਆਪਾਂ ਬਾਈ ਇਹ ਮਾਰਦੇ ਹਾਂ ਸਰਾਕਾਂ 'ਚ ਗਰੀਸ ਮਾਰਨੇ ਕਲ ਜਾਂ ਇਹ ਚੱਲ ਕੇ ਗੁਟਕਾ ਗਰਮ ਹੁੰਦਾ ਤਾਂ ਗਰੀਸ ਆ ਜਿਹੜਾ ਉਹ ਜੰਮ ਜਾਂਦਾ ਵਿੱਚੇ ਬਹੁਤ ਮੁਸ਼ਕਲ ਆਉਂਦੀ ਹੈ ਮੁੜ ਕੇ ਗਰੀਸ ਮਸੀਂ ਬਹੁਤ ਔਖਾ ਜਾਂਦਾ ਚੱਲ ਤਾਂ ਜਾਂਦਾ ਪਰ ਬੜੀ ਮੁਸ਼ਕਲ ਗਾ ਜਾਂਦਾ ਸੀਗਾ ਕਿ ਅਸੀਂ ਤੇਲ ਮਾਲਦੇ ਨਾਲ ਤੇਲ ਗਾ ਕਰੰਕ ਰੈਲੀ ਰਹਿੰਦੀ ਆ ਚਲੋ ਹੁਣ ਇੱਕ ਗੁਟਕਾ ਰਹਿ ਗਿਆ ਫਿਰ ਤੁਹਾਨੂੰ ਗਰਾਰੀ ਪੱਤੇ ਗੇੜਾ ਦੇ ਕੇ ਵੀ ਦਿਖਾਉਂਦੇ ਹਾਂ ਲਓ ਜੀ ਬਾਈ ਚੈਨ ਤਾਰਤੀ ਕਿਤੇ ਵੀਡੀਓ 'ਚ ਆ ਜਾਂਦਾ ਕਮੈਂਟ ਕਰਿਓ ਵੀ ਬਾਈ ਕੁੜੀ ਕਿਆ ਗੇੜਾ ਦੇਣਾ ਸੌਖਾ ਆਹ ਦੇਖੋ ਹੁਣ ਆਪਾਂ ਨੇ ਚੈਨ ਅਸੈਂਬਲੀ ਚੈਨ ਤਾਰਤੀ ਤਾਰਨੇ ਦੇ ਬਾਅਦ ਇੱਕੋ ਹੱਥ ਆ ਬਾਈ ਦੂਜਾ ਹੱਥ ਨਹੀਂ ਆ ਦੇਖੋ ਲਓ ਜੀ ਇਹ ਆਪਣੇ ਸਟਾਫ ਵਰਕਰ ਜਿਹੜੇ ਅੰਦਰ ਚੱਲਦੇ ਆ ਲਓ ਜੀ ਬਾਕੀ ਚਲੋ ਗਰਾਰੀ ਦੇ ਵੀ ਹੁਣ ਤੁਸੀਂ ਕਹੋਗੇ ਵੀ ਗੇੜਾ ਆ ਜਾਂਦਾ
ਬਾਕੀ ਆ ਜਾਓ ਤੁਹਾਨੂੰ ਆਪਾਂ ਗਰਾਰੀ ਨਾ ਬਰੋਰ ਕੁਛ ਨਹੀਂ ਖੇਡਣਾ ਆਪਾਂ ਇੱਕੀ ਦੇ ਗੇੜਾ ਦੇ ਦੇਣਾ ਇਹ ਆਹ ਦੇਖੋ ਸਟਾਪ ਬੱਕਰ ਫੜ ਲਏ ਪਿੱਛੇ ਤੇ ਠੀਕ ਹੈ ਜੀ ਲਓ ਜੀ ਦੱਸੋ ਭਾਈ ਕਿੱਦਾਂ ਚੱਲਦੇ ਆ ਸਟਾਪ ਬਾਕੀ ਆਹ ਉੱਪਰ ਆਰਾ ਜਿਹਾ ਮੁੱਚਿਆ ਹੋਇਆ ਕੋਈ ਉਹ ਕਿਤੇ ਨਾਲ ਖਹਿੰਦਾ ਮਾੜਾ ਮੋਟਾ ਹਜੇ ਦੇਖਿਆ ਨਹੀਂ ਕਿਹੜਾ ਬਾਕੀ ਸਟਾਪ ਬੱਕਰ ਆਪਣੇ ਹੋ ਗਏ ਮਲਾਈ ਵੰਗਣਾ ਰੈਲੇ ਇਹ ਆ ਲਓ ਜੀ ਜਿਹੜੀ ਸਟਾਫ ਬੱਕਰਾਂ ਦੀ ਸੈਟਿੰਗ ਆ ਮੇਨ ਤਾਂ ਵੀ ਸਟੋਕ ਆ ਪਿੱਛੇ ਹੋ ਜਾ ਥੋੜਾ ਜਿਹਾ ਹੋਰ ਮੇਨ ਤਾਂ ਥੋੜੀ ਜਿਹੀ ਸਟੋਕ ਆ ਜੇ ਬੰਦੇ ਦੀ ਸਟੋਕ ਸਹੀ ਬਣ ਜਾਵੇ ਤਾਂ ਕੋਈ ਸਮੱਸਿਆ ਨਹੀਂ ਆਉਂਦੀ ਸਟਾਫ ਬੱਕਰ ਫਿੱਟ ਕਰਨੇ 'ਚ ਬਾਕੀ ਆਪਾਂ ਨੇ ਕਰ ਵੀ ਦਿੱਤੇ ਤੁਹਾਨੂੰ ਦਿਖਾ ਵੀ ਦਿੱਤੇ ਵੀ ਗਰਾਰੀ 'ਤੇ ਵੀ ਘੁੰਮਾ ਕੇ ਦੇਖ ਲਏ ਪਿੱਛੇ ਸਟਾਫ ਬੱਕਰਾਂ 'ਤੇ ਵੀ ਘੁੰਮਾ ਕੇ ਦੇਖ ਲਏ ਕੋਈ ਆਪਾਂ ਨੂੰ ਉਹ ਨਹੀਂ ਹੈਗਾ ਪੂਰੀ ਤਸੱਲੀ ਗੱਲ ਐਨ ਕਰੇ ਹਾਂ ਰੂਹ ਗੱਲ ਕਰੇ ਹਾਂ ਦਿਹਾੜੀ ਉਹ ਲੱਗ ਗਈ ਕਹਿ ਦੇਣਾ ਸੌਖਾ ਹੈ ਵੀ 8-9 ਦਿਨ ਲਾ ਤੇ ਪਰ ਜਿਹੜਾ ਹੁਣ ਅੱਜ ਦੀ ਦਿਹਾੜੀ ਲੱਗੀ ਆ ਪੂਰਾ ਐਨ ਵਧੀਆ ਕੰਮ ਹੋ ਗਿਆ ਆਪਣਾ ਤਸੱਲੀ ਦਾ ਹੈਂ ਹੱਥ ਕਾ ਘੁੰਮਦੇ ਹੋ ਗਏ ਚਲੋ ਠੀਕ ਆ ਬਾਈ ਅੱਜ ਦੀ ਜਿਹੜੀ ਵੀਡੀਓ ਤੀ ਆਪਣੀ ਸਟਾਫ ਬੱਕਰਾਂ ਵਾਸਤੇ ਹੀ ਤੀ ਜ਼ਿਆਦਾ ਸਪੈਸ਼ਲ ਤਾਂ ਇਹੀ ਤੀ ਬਾਕੀ ਕਈ ਵੀਰ ਗੰਨ ਦੇ ਕਹਿੰਦੇ ਗੰਨ ਨਿਪਲ ਆਹ ਨਿਪਲ ਆ ਬਾਈ ਇਹਦਾ ਦੇਖੋ 7-8 ਫੁੱਟ ਦੀ ਇਹਦੀ ਪੈਪ ਆ ਠੀਕ ਹੈ ਜੀ 8 ਫੁੱਟ ਦੀ ਇਹਦੇ ਵੇਟ 'ਚ ਪੈਪ ਆ 5 ਕਿਲੋ ਗਰੀਸ ਪੈਂਦੀ ਆ ਆਹ ਨਿਪਲ ਆ ਇਹਦਾ ਲੱਗਿਆ ਹੋਇਆ ਇਹਦੇ ਬਸਾਂ ਫੜ ਕੇ ਨਿਪਲ ਲਾਉਣਾ ਕਿਉਂਕਿ ਸੀਨ ਨੇ ਪੰਪ ਮਾਰਨਾ ਗਲੀਸ 'ਚ ਬਹਿਰੰਗ ਬਾਹਰ ਬਸ ਇਹੀ ਅੱਜ ਦੀ ਜਾਣਕਾਰੀ ਸੀ ਚਲੋ ਠੀਕ ਹੈ ਜੀ ਮਿਲਾਂਗੇ ਹੁਣ ਕਿਸੇ ਅਗਲੀ ਵੀਡੀਓ 'ਚ ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਮੇਰੇ ਵੀਰ ਚੈਨਲ 'ਤੇ ਨਵੇਂ ਆਏ ਆ ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਸਤਿ ਸ਼੍ਰੀ ਅਕਾਲ ਜੀ।